बाइबल बारे आपने जो पूछी है, है बाइबल का ज्ञान? ठीक है, गलती है। आप इन्हें माड़ी है फिर माड़ा क्यों कह रहे जी? कड़ा जी शैतान का कहते जी। मामला अमृतसर दे थाना तरसिका अधीन पैंदे पिंड तोलके दे विच इक घर च ईसाई धर्म दा प्रचार करन दा कि जदों पिंड दे लोकां नूं इस बारे पता चलदा है तां पिंड दे लोक इकट्ठे होणे शुरू होए। इस दी जानकारी सत्कार कमेटी दे आगूआं नूं दित्ती अते सत्कार कमेटी दे आगू बलबीर सिंह मुच्छल मौके ते पहुंचे। जदों पुलिस प्रशासन नूं पता लगा कि ईसाई धर्म दे प्रचार नूं बंद करवाउण दे लई सत्कार कमेटी ते पिंडां वाले इकट्ठे होए ने ते फिर कोई वड्डी घटना ना वापरे तां पुलिस अधिकारी वी अपनी टीम नूं लै के पिंड पहुंचे। ਉਹਨਾਂ ਵੱਲੋਂ ਮਾਮਲੇ ਨੂੰ ਸ਼ਾਂਤ ਕਰਵਾ ਕੇ ਈਸਾਈ ਧਰਮ ਦਾ ਪ੍ਰਚਾਰ ਸੁਣਨ ਆਏ ਲੋਕਾਂ ਨੂੰ ਇੱਕ ਘਰ ਦੇ ਵਿੱਚੋਂ ਆਪਣੀ ਨਿਗਰਾਨੀ ਵਿੱਚੋਂ ਬਾਹਰ ਕੱਢਿਆ ਤੇ ਉਸ ਪਿੰਡ ਤੋਂ ਰਵਾਨਾ ਕੀਤਾ। ਇਸ ਮੌਕੇ ਸਤਿਕਾਰ ਕਮੇਟੀ ਦੇ ਆਗੂ ਬਲਬੀਰ ਸਿੰਘ ਮੁੱਛਲ ਨੇ ਮੀਡੀਆ ਦੇ ਨਾਲ ਵਧੇਰੇ ਗੱਲਬਾਤ ਕੀਤੀ ਤੇ ਕਿਹਾ ਕਿ ਈਸਾਈ ਭਾਈਚਾਰੇ ਵੱਲੋਂ ਪੂਰੇ ਪਿੰਡਾਂ ਦੇ ਵਿੱਚ ਝੂਠਾ ਪ੍ਰਚਾਰ ਫੈਲਾਇਆ ਜਾ ਰਿਹਾ ਹੈ ਤੇ ਇਸ ਦੀ ਆੜ ਦੇ ਵਿੱਚ ਧਰਮ ਪਰਿਵਰਤਨ ਵੀ ਕਰਵਾਇਆ ਜਾ ਰਿਹਾ ਹੈ। ਉਹਨਾਂ ਕਿਹਾ ਕਿ ਅੱਜ ਪਿੰਡ ਧੂਲਕੇ ਦੇ ਵਿੱਚ ਈਸਾਈ ਭਾਈਚਾਰੇ ਵੱਲੋਂ ਘਰਾਂ ਵਿੱਚ ਜਾ ਕੇ ਪਰਚੇ ਵੰਡੇ ਜਾ ਰਹੇ ਨੇ ਕਿ ਅਸੀਂ ਤੁਹਾਡੀਆਂ ਬਿਮਾਰੀਆਂ ਦਾ ਇਲਾਜ ਕਰਾਂਗੇ। ਉਹਨਾਂ ਕਿਹਾ ਕਿ ਪਿੰਡ ਦੇ ਇੱਕ ਘਰ ਵਿੱਚ ਈਸਾਈ ਧਰਮ ਦਾ ਪ੍ਰਚਾਰ ਕੀਤਾ ਜਾ ਰਿਹਾ ਹੈ ਜਿਸ ਨੂੰ ਲੈ ਕੇ ਪਿੰਡ ਦੇ ਲੋਕਾਂ ਨੇ ਇਹਨਾਂ ਨੂੰ ਬੰਦ ਕਰਵਾਇਆ ਤੇ ਈਸਾਈ ਧਰਮ ਦਾ ਪ੍ਰਚਾਰ ਸੁਣਨ ਆਏ ਲੋਕਾਂ ਨੂੰ ਉੱਥੋਂ ਭਜਾਇਆ। ਉਹਨਾਂ ਆਖਿਆ ਕਿ ਅਸੀਂ ਪਿੰਡ ਦੇ ਵਿੱਚ ਅਜਿਹੇ ਝੂਠੇ ਪ੍ਰਚਾਰ ਨਹੀਂ ਹੋਣ ਦੇਵਾਂਗੇ। ਅੱਗੇ ਬਲਬੀਰ ਸਿੰਘ ਮੁੱਛਲ ਨੇ ਕਿਹਾ ਕਿ ਸਰਕਾਰ ਨੇ ਇੰਨੇ ਇੰਨੇ ਵੱਡੇ ਹਸਪਤਾਲ ਕਿਸ ਲਈ ਖੋਲੇ ਨੇ? ਉੱਥੇ ਜਾ ਕੇ ਆਪਣਾ ਇਲਾਜ ਕਰਵਾਉਣ? ਨਾਲ ਹੀ ਉਹ ਆਖਦੇ ਨੇ ਕਿ ਅਸੀਂ ਪਿੰਡ ਦੇ ਘਰਾਂ ਵਿੱਚ ਈਸਾਈ ਧਰਮ ਦਾ ਪ੍ਰਚਾਰ ਨਹੀਂ ਹੋਣ ਦੇਵਾਂਗੇ। ਇਸ ਮੌਕੇ ਪੁਲਿਸ ਅਧਿਕਾਰੀ ਮੌਕੇ ਤੇ ਪੁੱਜੇ ਜਿਨ੍ਹਾਂ ਵੱਲੋਂ ਮਾਮਲੇ ਨੂੰ ਸ਼ਾਂਤ ਕਰਵਾ ਕੇ ਈਸਾਈ ਧਰਮ ਦੇ ਜਾਂ ਈਸਾਈ ਭਾਈਚਾਰੇ ਦੇ ਲੋਕਾਂ ਨੂੰ ਪਿੰਡ ਵਿੱਚੋਂ ਬਾਹਰ ਕੱਢਿਆ ਤਾਂ ਕਿ ਕੋਈ ਅਣਹੋਣੀ ਘਟਨਾ ਨਾ ਵਾਪਰੇ। ਉੱਥੇ ਹੀ ਜਿਸ ਘਰ ਦੇ ਵਿੱਚ ਈਸਾਈ ਧਰਮ ਦਾ ਪ੍ਰਚਾਰ ਹੋ ਰਿਹਾ ਸੀ, ਘਰ ਦੇ ਮੈਂਬਰਾਂ ਨੇ ਪਿੰਡ ਵਾਲਿਆਂ ਦੇ ਕੋਲ ਹੱਥ ਜੋੜ ਕੇ ਮਾਫੀ ਮੰਗ ਕੇ ਆਪਣੀ ਜਾਨ ਬਚਾਈ। ਬਾਈਬਲ ਬਾਰੇ ਆਪਣੀ ਜੇ ਪੁੱਛੀ ਹੈ, ਹੈ ਬਾਈਬਲ ਦਾ ਗਿਆਨ? ਆਪਾਂ ਕਿਉਂ ਲੋਕਾਂ ਨੂੰ ਗੁਮਰਾਹ ਕਰ ਰਹੇ ਹਾਂ? ਚੀਜ਼ਾਂ ਨਾ ਕਰੀਏ, ਬਦਨਾਮੀ ਹੋ ਰਹੀ ਆ। ਜਿਹੜੀ ਸਿੱਖ ਕੌਮ ਆ ਪਹਿਲਾਂ ਉਸਤੋਂ ਮਾੜੀ ਆ, ਸਾਧੂ ਜੀ ਮਾੜੀ ਆ, ਕੋਈ ਵੀ ਮਾੜਾ ਨਹੀਂ। ਫਿਰ ਮਾੜਾ ਕਿਉਂ ਕਹਿ ਰਹੇ ਜੀ? ਕੜਾ ਜੀ ਸ਼ੈਤਾਨ ਦਾ ਕਹਿੰਦੇ ਜੇ, ਗੁਰਬਾਣੀ ਤੁਸੀਂ ਸ਼ੈਤਾਨ ਦੀ ਕਹਿੰਦੇ ਜੇ। ਭੈਣ ਮੇਰੀ, ਮੈਂ ਸਾਰਾ ਸੁਣਦਾ, ਮੈਨੂੰ ਪਤਾ ਵਾ, ਬਸ ਇਹ ਆ ਕਿ ਇਹਨਾਂ ਨੇ ਥੋੜਾ ਗਲਤ ਤਰੀਕਾ ਅਪਣਾ ਲਿਆ। ਤੁਹਾਨੂੰ ਆਪਣੇ ਘਰ 'ਚ ਕਿਸੇ ਨੇ ਬੰਨਿਆ ਨਹੀਂ ਆ? ਮੈਨੂੰ ਸਾਰੇ ਤਰੀਕੇ ਕਿਤੇ ਮੇਰੇ ਨਾਲ ਗੱਲ ਹੋ ਜਾਂਦੀ ਆ, ਮੈਂ ਪਿੰਡੋਂ ਲੱਭਦਾ ਰਿਹਾ, ਤੁਸੀਂ ਪਿੰਡ ਮੇਰੇ ਲੱਭੇ ਨਹੀਂ ਪੁੱਛਣਾ ਦੇ 'ਚ। ਹਰ ਇੱਕ ਨੂੰ ਇੱਜ਼ਤ ਪਿਆਰੀ ਹੈ। ਅੱਜ ਧੂਲਕੇ ਦੀ ਸੰਗਤ ਨੇ ਬਹੁਤ ਵਧੀਆ ਪ੍ਰੋਗਰਾਮ ਜਿਹੜਾ ਇੱਕ ਫੈਸਲਾ ਲੈ ਲਿਆ ਵਾ ਕਿ ਇਸ ਪਿੰਡ ਦੇ ਵਿੱਚ ਈਸਾਈ ਧਰਮ ਦੇ ਕੁਝ ਜਿਹੜੇ ਕੂੜ ਦਾ ਪ੍ਰਚਾਰ ਕਰ ਰਹੇ ਨੇ, ਲੋਕਾਂ ਨੂੰ ਗੁੰਮਰਾਹ ਕਰ ਰਹੇ ਨੇ, ਪਿੰਡ ਘਰਾਂ ਵਿੱਚ ਜਾ ਕੇ ਆਪਣੇ ਇਸ਼ਤਿਹਾਰ ਸੁੱਟਦੇ ਨੇ ਤੇ ਨਾਲ ਕਹਿੰਦੇ ਨੇ ਤੁਹਾਡੀਆਂ ਬਿਮਾਰੀਆਂ ਦਾ ਜਿਹੜਾ ਇਲਾਜ ਕਰ ਦੇਵਾਂਗੇ। ਵੇਖੋ ਕਿ ਹਸਪਤਾਲ ਜਿਹੜੇ ਅੰਮ੍ਰਿਤਸਰ ਦੇ ਵਿੱਚ ਬਹੁਤ ਜ਼ਿਆਦਾ ਨੇ, ਇਹ ਉੱਥੇ ਕਿਉਂ ਨਹੀਂ ਜਾਂਦੇ? ਇਹ ਘਰਾਂ 'ਚ ਆਣ ਕੇ ਲੋਕਾਂ ਨੂੰ ਜਿਹੜਾ ਗੁੰਮਰਾਹ ਕਰ ਰਹੇ ਆ, ਇਹ ਅਸੀਂ ਬਿਲਕੁਲ ਇਹ ਪ੍ਰਚਾਰ ਨਹੀਂ ਇਹਨਾਂ ਦਾ ਹੋਣ ਦੇਵਾਂਗੇ ਇੱਦਾਂ ਦਾ। ਅੱਜ ਪਿੰਡ ਵਾਲਿਓ ਬੇਨਤੀ, ਸਾਰੇ ਆਪਣੇ ਪਿੰਡ ਅੱਜ ਬੰਨ ਲਾ ਦੇਣਾ, ਇਸ ਤੋਂ ਬਾਅਦ ਹਜੇ ਪਿੰਡ 'ਚ ਵੜਨ ਦੇਣਗੇ ਆਪਾਂ? ਨਹੀਂ ਜੀ, ਨਹੀਂ ਨਹੀਂ ਜੀ, ਨਹੀਂ ਬਿਲਕੁਲ।